श्री गुरु ग्रंथ साहिब सत्कार कमेटी पंजाब दे जुम्मेवार सिंह इत्थे अज श्री अकाल तख्त साहिब एक शिकायत लैके पुजे हाँ। एक औरत बद चलन जिहदा नां गया वा समीहित सहानी, इन्हें अपनी फेसबुक ते वीडियो एक फोटोआं जिहड़ियां वा वो लोगों तक शेयर कीतियां ने, जिस नाल सिख कौम दे हिरदे वलुंदर के रखते ने। असीं मंग पत्र विच इह लिखिआ वा कि इस जिहड़ी औरत है अमेरिका विच रहिंदी है, इहदे उपर जिहड़ी तुरंत कार्रवाई होनी चाहीदी है, क्योंकि इस बीबी ने सिखां दे हिरदिआं नूं बड़ी वड्डी ठेस पहुंचाई है। ये कल्ले दी बड़े लंबे समय तो कोई गिट्टियां दे एक ओंकार दा शब्द, कोई धौं दे विच, कोई शरीरां दे उपर इन्हें अपने शरीर का नगेज दिखाया होया है। तो असीं मंग करदे हां कि वेखो तुरंत कल असीं श्रोमणी कमेटी के मैंबर साहबां नूं वी ये फोटोआं शेयर कर दित्तियां सी। सरदार भगवंत सिंह सियालका उन्हां ते सानूं माण सी, पढ़े लिखे ने, चंगे वधिया इंसान ने। उन्होंने प्रधान साहबां नूं दस्सिया फोन ते कि असीं भेज दित्तियां ने श्रोमणी कमेटी के प्रधान साहब, पर उन्हां वल्लों अजे कोई कार्रवाई नहीं की गई, जिस करके असीं अज इत्थे आए हाँ कि श्री अकाल तख्त साहब वल्लों इस बीबी नूं तलब भी किया जाए, तो नाल दी नाल इहदे उपर FIR दर्ज भी कराई जाए अमृतसर दे विच, क्योंकि ये जे सख्त फैसले श्री अकाल तख्त साहब तो पहलों तो लए होंगे। गुरबाणी का निरादर बड़े लंबे समय तो लोग करते आ रहे हैं, कई थावां ते ऐसियां घटनावां वापर जांदियां ने, गुरु ग्रंथ साहब जी के अंग पाड़ दिते जांदे ने। थोड़े दिन एक जलंधर शहर के लागे भी कहिंदे कि ये बीबी दिमागी नुकसवा वह भी भज के निरादर कर गई, तो उत्थे कुदरती सेवादार सन, उन्होंने धक्का मारिया तो बचा हो गया। ये जिहड़ियां घटना तां वापरियां ने कि इस वेले की सरकार कोलों असीं मंग करदे हां, मंग ये करते हैं कि 295 धारा जिहड़ी आ उहदी सज़ा बहुत घट है। की घट वा कि उहदी जमानत दूजे तीजे दिन बार बार भी तो जेल दे विचों भी हो जाती है, तो सज़ा केवल 3 साल की होती है। ऐसी धारा की सोध भी की जाए असी सरकार कोलों मंग करते हैं। तो नाल ही इतों के जेडे प्रबंधक ने जुम्मेवार सिंह ने इतों के श्री अकाल तख्त साहब के, उन्हां नूं बेनती करते हैं कि वह भी पहल के आधार पर इस धारा की सोध करवाओ, क्योंकि असी जो मोर्चा लाया सी उतों जदों भी जिन्हें सकत्र ते प्रधान ते मैनेजर बैठे सन उदों भी उन्हां तक गल की सी कि तुसीं इह धारा की सोध क्यों नहीं करा रहे। ये सोध करवा सकते ने जिहड़े इतों के जिम्मेवार बैठे ने श्री अकाल तख्त साहिब जथेदार, तो श्रोमणी कमेटी के नुमाइंदे भी करा सकते ने। जे ये नहीं करा सकते तो यह लिख के सानू दे देन, तो फिर साडा काम जाने अही भावें घर कारोबार अपने छड के, तो श्रोमणी कमेटी नू साइड ते ला के, तो श्री अकाल तख्त जथेदारां नू साइड ते ला के, भावें सरकारां दे अगे सानू मोर्चे ला के भी धारा की सोध भी करवानी पैजे सी तां वी करा लवांगे, पर ऐरकी सानू आस वा के ऐ सरकार जरूर इह धारा की सोध करावेगी। सोध करा के जिन्हां ने पिछली समय निरादर किया गुरबाणी का, उन्हां नूं सख्त तो सख्त सजावां मिलनियां चाहीदियां ने। वो दबाव भी हुण दी सरकार दे सकदी है कि लगता है कि कार्रवाई होगी, क्योंकि पहला भी तुहाडे लोक कई शिकायतां अकाल तख्त ते दित्तियां गईयां आ गए। वेखो साडा ते फर्ज बनता वा कि जदों बच्चा कोई रोंदा ते अपने प्यो को जांदा जी, ते प्यो दा फर्ज वा कि कोई जिहड़ी चीज़ मंग रहा दे दवे। असीं तां श्री अकाल तख्त साहिब नूं सारे जिहड़े सिंघ उह मंनदे आ ते मंनदे रहांगे, ते जिहड़े हुक्मनामे होए जारू इन्हां नूं लागू भी करा रहे हां किरती सिख ने, ते करवाउंदे भी रहांगे। ते सब तो पहला फर्ज बनता सी श्री अकाल तख्त साहिब दे जथेदारां दा ते जिहड़े धर्म प्रचार कमेटी दे प्रचारक ने उन्हां दा। आ थोड़े दिन हो गए एक पिंड सूइयां पै जांदा गुरदासपुर जिले च, श्री हरगोबिंदपुर थाणा पैंदा, जदों असीं उत्थे गुरु घर गए हां उह श्रोमणी कमेटी वल्लों श्री गुरु ग्रंथ साहिब जी उन्हां नूं दित्ते गए ने। जदों श्री गुरु ग्रंथ साहिब दे असीं दर्शन कीते हां, वह दसण तो बाहरी है कि नाल ही एक पीरां दी जगह बनाई है, उत्थे चिराग जगदे ने। उहो ही बजुर्ग अपने आप नूं निहंग सिंह दसदा सी, पीरां दी जगह ते वह सेवा करदा ते उहो चिराग वाले तेल वाले हाथ श्री गुरु ग्रंथ साहिब जी नूं ला के महाराज के अंगां का भी उन्हें निरादर किया।
ਤੇ ਅਸੀਂ ਉੱਥੋਂ ਦੇ ਮੈਂਬਰ ਸਾਹਿਬਾਂ ਨੂੰ ਫੋਨ ਤੇ ਦੱਸਿਆ ਹੈ। ਉਹ ਦੋ ਵਾਰਾਂ ਉੱਥੋਂ ਦੇ ਸ਼੍ਰੋਮਣੀ ਕਮੇਟੀ ਦੇ ਪ੍ਰਚਾਰਕ ਹੋ ਕੇ ਆ ਰਹੇ ਨੇ, ਧਰਮ ਪ੍ਰਚਾਰ ਕਮੇਟੀ ਦੇ ਪ੍ਰਚਾਰਕ, ਪਰ ਉਹ ਕਹਿੰਦੇ ਕਿ ਪਿੰਡ ਦੇ ਇੱਕ ਦੋ ਬੰਦੇ ਵਿਰੋਧ ਕਰਦੇ ਨੇ। ਉਸ ਪਿੰਡ ਵਿੱਚ ਬਿਲਕੁਲ ਲਾਗੇ ਲਾਗੇ ਗੁਰੂ ਘਰ ਬੜੇ ਨੇ, ਕਈ ਪਿੰਡਾਂ ਵਿੱਚ ਗੁਰੂ ਘਰ ਜੰਜਾਂ ਘਰਾਂ 'ਚ ਬਣਾਏ ਗਏ ਨੇ ਪਾਰਟੀਬਾਜ਼ੀ ਕਰਕੇ। ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹੜੇ ਪ੍ਰਕਾਸ਼ ਹੋਏ ਨੇ ਉਹ ਕੋਈ ਨੇਪਾਲ ਤੋਂ ਨਹੀਂ ਲੈ ਕੇ ਆਇਆ, ਕੋਈ ਪਾਕਿਸਤਾਨ ਤੋਂ ਨਹੀਂ ਲੈ ਕੇ ਆਏ, ਉਹ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਸ਼੍ਰੋਮਣੀ ਕਮੇਟੀ ਵੱਲੋਂ ਦਿੱਤੇ ਗਏ ਨੇ। ਇਹ ਪਿੰਡਾਂ 'ਚ ਵੋਟਾਂ ਦੀ ਖਾਤਰ ਉਦੋਂ ਦਿੱਤੇ ਗਏ ਨੇ, ਅਤੇ ਹੁਣ ਤਾਂ ਜਥੇਦਾਰ ਨੂੰ ਬੇਨਤੀ ਕਰਦੇ ਹਾਂ ਕਿ ਪਹਿਲਾਂ ਤਾਂ ਇਹਨਾਂ ਨੂੰ ਆਸ ਸੀ ਕਿ ਜੇ ਸ਼੍ਰੋਮਣੀ ਕਮੇਟੀ ਸ਼੍ਰੋਮਣੀ ਅਕਾਲੀ ਦਲ ਦੀ ਇਲੈਕਸ਼ਨ ਹੋਈ ਆ ਅਤੇ ਉਹਦੇ ਵਿੱਚ ਬਾਦਲ ਸਾਹਿਬ ਨੇ ਜੇ ਜਾਣਾ ਹੋਣ ਤਾਂ ਚਾਰ ਪਾਸਿਓਂ ਹਾਰ ਹੋ ਗਈ ਆ, ਅਤੇ ਜਥੇਦਾਰ ਸਾਹਿਬ ਜੀ ਆਪ ਪਬਲਿਕ ਦੇ ਵਿੱਚ ਵਿਚਰੋ, ਸਿੱਖ ਕੌਮ ਦੇ ਵਿੱਚ ਵਿਚਰੋ, ਚੰਗੇ ਰਹਿ ਜਾਓਗੇ, ਤੁਹਾਡਾ ਦੁਨੀਆਂ 'ਤੇ ਨਾਂ ਰਹਿ ਜਾਵੇਗਾ, ਨਹੀਂ ਤਾਂ ਜਿੱਦਾਂ ਪਹਿਲੇ ਜਥੇਦਾਰਾਂ ਦਾ ਕੋਈ ਨਾਂ ਨਹੀਂ ਲੈਣਾ, ਤੁਹਾਡਾ ਵੀ ਕਿਸੇ ਨੇ ਨਾਂ ਨਹੀਂ ਲੈਣਾ। ਇਹੋ ਮੇਰੀ ਬੇਨਤੀ ਹੱਥ ਜੋੜ ਕੇ ਸਿੱਖ ਕੌਮ ਨੂੰ, ਆਓ ਆਪਾਂ ਸਾਰੇ ਹੱਲਾ ਮਾਰੀਏ, ਜਿੱਥੇ ਜਿੱਥੇ ਪਾਣ ਪਿੱਤਰ ਗੁਰਬਾਣੀ ਦਾ ਨਿਰਾਦਰ ਹੋ ਰਿਹਾ ਉਹਨੂੰ ਰੋਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬੀਬੀ ਮਨਿੰਦਰ ਕੌਰ। ਖਾਲਸਾ ਕੀ ਕਹਿਣਾ ਚਾਹੋਗੇ ਅੱਜ ਸ਼੍ਰੀ ਅਕਾਲ ਤਖ਼ਤ ਸਾਹਿਬ ਪਹੁੰਚੇ ਹੋ, ਇੱਕ ਮਹਿਲਾ ਦੇ ਵੱਲੋਂ ਗੁਰੂ ਸਾਹਿਬ ਦੀ ਚੰਦੀ ਜਿਹੜੀ ਆ ਪਿੰਡ ਤੋਂ ਪਰਿਆ ਕੇ ਕਿਉਂ ਕੀਤਾ ਗਿਆ? ਬਹੁਤ ਹੀ ਗੰਦੀ ਤੇ ਘਲਾਉਣੀ ਹਰਕਤ ਕੀਤੀ ਗਈ ਉਸ ਔਰਤ ਵੱਲੋਂ, ਤੇ ਸੋ ਐਸਾ ਹੋਣਾ ਨਹੀਂ ਚਾਹੀਦਾ। ਤੇ ਮੈਂ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਾਹਿਬ ਦੇ ਕੋਲੋਂ ਮੰਗ ਕਰਦੀ ਹਾਂ ਕਿ ਗੁਰੂ ਸਾਹਿਬ ਜੀ ਨੇ ਤੁਹਾਨੂੰ ਸਮਰੱਥਾ ਬਖਸ਼ੀ ਹੈ ਕਿ ਤੁਸੀਂ ਇਹਨਾਂ ਕੁਰਸੀਆਂ ਤੇ ਮਹਾਰਾਜ ਨੇ ਤੁਹਾਨੂੰ ਬਿਠਾਇਆ ਆ, ਤੇ ਸੋ ਇਹਨਾਂ ਕੁਰਸੀਆਂ ਤੇ ਬੈਠਣ ਦਾ ਆਪਣੇ ਅਹੁਦਿਆਂ ਦਾ ਸਾਨੂੰ ਯਕੀਨੀ ਤੁਹਾਨੂੰ ਬਣਾਉਣਾ ਚਾਹੀਦਾ ਵਾ, ਤੇ ਜੋ ਵੀ ਗੁਰਬਾਣੀ ਦਾ ਨਿਰਾਦਰ ਜਾਂ ਕਿਸੇ ਵੀ ਪੰਕਤੀ ਦਾ ਜਾਂ ਜਿਸ ਤਰ੍ਹਾਂ ਅੱਜ ਇਹ ਬੀਬੀ ਨੇ ਘਟੀਆ ਹਰਕਤ ਕੀਤੀ, ਤੁਰੰਤ ਇੱਥੇ ਐਕਸ਼ਨ ਲੈ ਕੇ ਤੇ ਤੁਰੰਤ ਇੱਥੇ ਕਾਰਵਾਈ ਕਰਨੀ ਚਾਹੀਦੀ ਆ। ਤੇ ਮੈਂ ਅਮਰੀਕਾ ਦੀਆਂ ਸੰਗਤਾਂ ਨੂੰ ਵੀ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਜਿੰਨੇ ਵੀ ਸਿੱਖ ਸੰਗਤਾਂ ਨੇ ਉੱਧਰ ਇਸ ਬੀਬੀ ਦਾ ਐਡਰੈਸ ਲੱਭ ਕੇ ਇਹਨੂੰ ਹੋ ਸਕੇ ਸੋਧਾ ਲੱਗੇ ਤੇ ਸੋਧਾ ਵੀ ਲਾ ਸਕਦੇ, ਤੇ ਇੱਥੇ ਕਾਨੂੰਨੀ ਕਾਰਵਾਈ ਵੀ ਜ਼ਰੂਰ ਕਰਵਾਓ। ਇਹ ਲੱਗਦਾ ਕਿ ਜਾਣਬੁੱਝ ਕੇ ਕੀਤਾ ਜਾ ਰਿਹਾ ਕਿ ਆਪਣੀ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਅਪਲੋਡ ਕੀਤੀ ਜਾ ਰਹੀ ਹੈ ਇਹਨਾਂ ਵੱਲੋਂ? ਬਿਲਕੁਲ ਜੀ, ਇਹ ਏਜੰਸੀਆਂ ਦੀਆਂ ਚਾਲਾਂ ਨੇ, ਏਜੰਸੀਆਂ ਤੇ ਸਰਕਾਰਾਂ ਸਮੇਂ-ਸਮੇਂ ਤੇ ਸਾਨੂੰ ਟੱਚ ਕਰਕੇ ਵੇਖਦੀਆਂ ਨੇ ਕਿ ਇਹ ਇਹਨਾਂ ਦੇ ਅੱਗੇ ਆਉਣ ਵਾਲੇ ਕਿੰਨੇ ਕਿ ਇਹ ਜਿਉਂਦੇ ਕਿੰਨੇ ਕਿ ਨੇ, ਜਾਗਦੀਆਂ ਜ਼ਮੀਰਾਂ ਵਾਲੇ ਸਿੱਖਾਂ ਦੇ ਵਿੱਚ ਜਾਗਦੀਆਂ ਜ਼ਮੀਰਾਂ ਵਾਲੇ ਕਿੰਨੇ ਕੁ ਟੱਚ ਕਰਦੇ ਨੇ। ਤੇ ਮੈਂ ਏਜੰਸੀਆਂ ਨੂੰ ਇਹ ਕਹਿਣਾ ਚਾਹੁੰਦੀ ਵੀ ਆਪਣੀਆਂ ਨਾ ਘਣਾਉਣੀਆਂ ਹਰਕਤਾਂ ਤੋਂ ਬਾਜ਼ ਆਉਣਾ ਚਾਹੀਦਾ, ਤੇ ਪੰਜਾਬ ਸਰਕਾਰ ਨੂੰ ਇੱਕ ਮੈਂ ਮੰਗ ਕਰਦੀ ਹਾਂ ਕਿਹੜੀ 295 ਏ ਦੀ ਸੋਧ ਕਰਕੇ ਤੇ ਇਹਦੀ ਜਿਹੜੀ ਸਜ਼ਾ ਵਾ ਉਹ ਵਧਾਈ ਜਾਵੇ, ਤਾਂ ਜੋ ਇਹ ਜਿਹੜੇ ਦੋਸ਼ੀ ਨੇ ਇਹਨਾਂ ਨੂੰ ਸਖ਼ਤ ਤੋਂ ਸਖ਼ਤ ਸਜ਼ਾਵਾਂ ਦਿੱਤੀਆਂ ਜਾਣ। ਦੇਖੋ ਜੀ, ਉਹਨਾਂ ਨੇ ਤਾਂ ਕਿਹਾ ਹੀ ਆ, ਅਜੇ ਤੱਕ ਤਾਂ ਸਾਨੂੰ ਭਰੋਸਾ ਹੀ ਮਿਲਦਾ ਵਾ, ਭਰੋਸਾ ਸਾਨੂੰ ਗੁਰੂ ਹਰਗੋਬਿੰਦ ਪਾਤਸ਼ਾਹ ਤੇ ਸੱਚੇ ਪਾਤਸ਼ਾਹ ਤੇ ਮਹਾਰਾਜ ਚਾਹੁਣ ਤੇ ਇਹਨਾਂ ਦੇ ਕੋਲੋਂ ਸਿਰ ਤੇ ਹੱਥ ਰੱਖ ਕੇ ਤੇ ਇਹ ਸਵਾਵਾਂ ਜਿਹੜੀਆਂ ਨੇ ਜੋ ਸਾਡੇ ਮਨ ਦੀ ਆਸ ਤੱਕ ਇਹ ਗੁਰਬਾਣੀ ਦਾ ਅਦਬ ਸਤਿਕਾਰ ਹੋਣਾ ਚਾਹੀਦਾ, ਇਹ ਮਹਾਰਾਜ ਆਪ ਹੀ ਕਰਵਾ ਲੈਣ। ਬਸ ਇੱਕ ਚੀਜ਼ ਹੋ ਰਿਹਾ ਜੀ, ਉਹਦੇ ਵੱਲੋਂ ਤੇ ਵੀਡੀਓ ਵਾਇਰਲ ਕੀਤੀ ਜਾ ਰਹੀ ਹੈ ਆਪਣੀ, ਪਰ ਕੁਝ ਸਥਾਨੀ ਅੰਸਰ ਹੈਗੇ ਨੇ ਜਿਹਦੇ ਕਿ ਜ਼ਿਆਦਾ ਵਧਾ ਚੜਾ ਕੇ ਇਸ ਵੀਡੀਓ ਨੂੰ ਵਾਇਰਲ ਕਰ ਦਿੱਤੀ, ਲੱਗਦਾ ਕਿ ਸਿੱਖ ਜਗਤ ਵਿੱਚ ਇਹ ਗਲਤ ਮੈਸੇਜ ਜਾਵੇਗਾ। ਦੇਖੋ ਜੀ, ਇਹ ਸਿੱਖਾਂ ਦੀਆਂ ਭਾਵਨਾਵਾਂ ਨੂੰ ਭੜਕਾਉਣ ਦਾ ਪੂਰਾ ਪੂਰਾ ਪੰਜਾਬ ਦਾ ਜਿਹੜਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸਿੱਖ ਭੜਕਣ ਫੇਰ ਦੁਬਾਰਾ ਉਹੀ ਮਾਹੌਲ ਆਉਣ। ਸੋ ਅਸੀਂ ਮਹਾਰਾਜ ਦੇ ਗੜੀ ਇਹ ਅਰਦਾਸ ਕਰਨੇ ਕਿ ਸੱਚੇ ਪਾਤਸ਼ਾਹ ਇਹਨਾਂ ਮੂਰਖ ਲੋਕਾਂ ਨੂੰ ਸਮੱਤ ਬਖਸ਼ਣ, ਜੋ ਬਾਣੀ ਦਾ ਅਦਬ ਤੇ ਸਤਿਕਾਰ ਇਹ ਕਰਨ, ਕਿਉਂਕਿ ਇਹ ਗੁਰਬਾਣੀ ਜਿਹੜੀ ਆ ਸਾਂਝੀ ਵਾਲਤਾ, ਉਪਦੇਸ਼ ਚੌਂ ਵਰਨਾ ਕੋ ਸਾਂਝਾ, ਇਹ ਚਵਾਂ ਧਰਮਾਂ ਨੂੰ ਸਾਂਝੀ ਵਾਲਤਾ ਦਿੰਦੀ ਹੈ ਗੁਰਬਾਣੀ, ਤੇ ਸਾਰਿਆਂ ਦਾ ਹੀ ਫਰਜ਼ ਬਣਦਾ ਵਾ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਧੁਰ ਕੀ ਬਾਣੀ ਦਾ ਜਿਹੜਾ ਹੈ ਸਾਰਿਆਂ ਨੂੰ ਹੀ ਸਤਿਕਾਰ ਕਰਨਾ ਚਾਹੀਦਾ ਹੈ। ਫੇਸਬੁੱਕ 'ਤੇ ਇੱਕ ਮੁਸਲ ਸਾਹਿਬ ਕੋਲ ਵੀਡੀਓ ਆਈ ਆ, ਅਤੇ ਉਹ ਬੀਬੀ ਨੇ ਸੁਖਮਨੀ ਸਾਹਿਬ ਦੀ ਪੰਕਤੀ ਲਿਖਵਾਈ ਆ, ਉਹਦੇ ਵਾਸਤੇ ਨਾ ਇਤਰਾਜ਼ ਕੀਤਾ ਵਾ, ਉਹਦੀ ਪੁੱਤਰ ਕਸੱਟ ਪਹੁੰਚੀ। ਠੀਕ, ਮੇਰਾ ਨਾਮ ਪ੍ਰਤਾਪ ਸਿੰਘ। ਪ੍ਰਤਾਪ ਸਿੰਘ ਜੀ, ਇੱਕ ਅਮਰੀਕਾ ਦੀ ਮਹਿਲਾ ਦੇ ਵੱਲੋਂ ਆਪਣੀ ਬੋਡੀ ਦੇ ਉੱਪਰ ਸ਼ਬਦ ਲਿਖੇ ਗਏ ਨੇ ਗੁਰਮੁਖੀ ਦੇ, ਇਹ ਕਿੱਦਾਂ ਦੇਖ ਰਹੇ ਤੁਸੀਂ? ਦੇਖੋ ਜੀ, ਇੱਕ ਸੁਮੀਤ ਸਾਂਝੀ ਨਾਂ ਦੀ ਅਮਰੀਕਾ ਦੀ ਔਰਤ ਵੱਲੋਂ ਆਪਣੀ ਪਿੱਠ 'ਤੇ ਗੁਰਬਾਣੀ ਦੀ ਪੰਗਤੀਆਂ ਲਿਖਣਾ ਬੜਾ ਮੰਦਭਾਗਾ ਆ, ਕਿਉਂਕਿ ਗੁਰਬਾਣੀ ਸਾਡੇ ਲਈ ਇੱਕ ਪੂਜਾ ਆ। ਅਸੀਂ ਸਿੱਖ ਜਿਹੜੇ ਉਹ ਗੁਰਬਾਣੀ ਨੂੰ ਹੀ ਗੁਰੂ ਮੰਨਦੇ ਨੇ, ਗੁਰੂ ਗ੍ਰੰਥ ਸਾਹਿਬ ਦੇ ਗਾੜੀ ਨਤਮਸਤਕ ਹੁੰਦੇ ਨੇ, ਕਿਉਂਕਿ ਉਹ 'ਚ ਗੁਰਬਾਣੀ ਲਿਖੀ ਹੈ। ਅਤੇ ਜੇ ਗੁਰਬਾਣੀ ਨੂੰ ਅਸੀਂ ਪਿੱਠ 'ਤੇ ਲਿਖਾ ਕੇ ਇਹਦੀ ਨਮਾਇਸ਼ ਕਰਦੇ ਹਾਂ, ਤਾਂ ਇਹ ਤੋਂ ਕੋਈ ਵੀ ਮੰਦਭਾਗਾ ਹੋਰ ਨਹੀਂ ਹੋ ਸਕਦਾ, ਕਿਉਂਕਿ ਗੁਰਬਾਣੀ ਸਿੱਖਾਂ ਦੇ ਹਿਰਦਿਆਂ 'ਚ ਵੱਸਦੀ ਆ, ਤਾਂ ਜਿਹੜੀ ਹਿਰਦੇ ਨੂੰ ਸਾਡੇ ਨੂੰ ਵਲੁੰਦਰ ਵਾਲੀ ਗੱਲ ਆ। ਇਹ ਕਰਕੇ ਇਹ 'ਤੇ ਸਖ਼ਤ ਕਾਰਵਾਈ ਕਰਨੀ ਚਾਹੀਦੀ ਉੱਥੋਂ ਦੀ ਗੌਰਮੈਂਟ ਨੂੰ, ਕਿਉਂ ਅਤੇ ਉੱਥੋਂ ਦੇ ਸਿੱਖਾਂ ਨੂੰ ਵੀ ਇਹਦੇ ਖਿਲਾਫ਼
तुरंत एक्शन करवाना चाहिए। लगता कि इतना पहला अपने गुरबाणी बॉडी के उपर बना के मुड़ के सोशल मीडिया के उपर अपनी फोटोआं पाउणियां कितने ना कितने सिखां नूं काफ़ी ठेस पहुँच रही है इस चीज़। देखो सिखां नूं ठेस पहुँचाने लई ते शरारतां होंदियां ने, कदी कोई अपने बाडी ते ओंकार लिखा लैंदा, कोई गुरबाणी दीआं पंक्तियां लिखा लैंदा, कोई किसी भी तरह पुठे सिधे ढंग नाल सिखां नूं हरासमेंट किया जाता, सिखां नूं तंग परेशान किया जाता। जां फिर यह पॉलिसी हो सकती कि सिख कदे बागी होण, क्योंकि जदों सिखां नूं ज़्यादा सट कोई वजूगी तो सिख फिर बगावत ही करनगे, ते असी नहीं चाहते कि सिख सरकार तो बागी होण। जदों यह सरकारां दा फर्ज बनता कोई इहो जिहड़ा कोई गुरबाणी की बेअदबी करता उत्ते सख्त कार्रवाई करे। ये सरकार की पॉलिसी होनी चाहिए आ कि उतों कोई सज़ा ਵੱਧ ਤੋਂ ਵੱਧ ਸਜ਼ਾ ਨਿਰਧਾਰਤ ਕਰੇ। ਸ਼੍ਰੋਮਣੀ ਕਮੇਟੀ ਵੱਲੋਂ ਜੇ ਉੱਥੋਂ ਦੀ ਸਰਕਾਰ ਨਾਲ ਲਿਖਾ ਪੜ੍ਹੀ ਕਰਕੇ ਕੋਸ਼ਿਸ਼ ਕੀਤੀ ਜਾਏਗੀ ਕਿ ਉੱਥੋਂ ਦੀ ਸਰਕਾਰ ਜਿਹੜੀ ਉਹ ਇਸ ਜਿਹੜੀ ਔਰਤ ਜਿਹਨੇ ਲਿਖਾਇਆ ਵਾ ਆਪਣੀ ਗੁਰਬਾਣੀ ਲਿਖਾਈ ਹੈ ਆਪਣੇ ਪਿੱਠ 'ਤੇ ਉਹਦੇ ਖਿਲਾਫ਼ ਕਾਰਵਾਈ ਕਰੇ।